लो भी मित्रों ਆਪਾਂ ਖਲੋਤੇ ਜੇ ਮੈਰਿਟ ਬ੍ਰੇਕ ਚੈੱਕ 'ਚ ਤੇ ਇੱਥੇ ਪੈਂਦੀ ਜੇ ਸਨੋ। ਆਪਾਂ ਰਾਤ ਇੱਥੇ ਪਾਈ ਸੀ ਸਲੀਪ ਤੇ ਰਾਤ ਦੀ ਪਈ ਜਾਂਦੀ ਜੇ ਸਨੋ ਹੁਣ। ਤੇ ਇੱਥੋਂ ਹੁਣ ਆਪਾਂ ਗਾਂਹ ਨੂੰ ਜਾਣਾ ਸਰੀ ਵੱਲ ਨੂੰ ਤੇ ਅੱਗੇ ਅਜੇ ਕੋਕਾ ਹਿੱਲ ਵੀ ਆਉਣੀ ਆ ਤੇ ਉੱਥੇ ਹੋਰ ਚੀਕਾਂ ਪੈਂਦੀਆਂ ਹੋਣੀਆਂ। ਆ ਕਰੋ ਵਿਊ ਚੈੱਕ। ਇੱਥੇ ਟਰੱਕਾਂ ਦੀਆਂ ਬ੍ਰੇਕਾਂ ਚੈੱਕ ਹੁੰਦੀਆਂ ਤੇ ਆਹ ਅਗਲੇ ਪਾਸੇ ਨੂੰ ਡਾਊਨ ਪੈਂਦੀ ਹੈ ਐਨ। ਠੀਕ ਹੈ ਜੀ, ਆ ਜਾਂਦੇ ਚੂਕਦੇ। ਆਹ ਖਲੋਤਾ ਜੇ ਆਪਣਾ ਟਰੱਕ ਤੇ ਆਹ ਖਲੋਤਾ ਜੇ ਪੀਟਰ ਬਿਲਟ। ਚੰਗਾ ਜੀ, ਸਤਿ ਸ੍ਰੀ ਅਕਾਲ।